बिस्मिल्लाहिर्रहमानिर्रहीम। अस्सलाम वालेकुम। तमाम दोस्तों ਨੂੰ ਰੈਕਸ ਕਿਚਨ ਵਿੱਚ ਖੁਸ਼ ਆਮਦੀਦ। ਜਿਨ੍ਹਾਂ ਦੋਸਤਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਸਬਸਕ੍ਰਾਈਬ ਕਰ ਲੈਣ, ਨਾਲੇ ਨਾਲ ਘੰਟੀ ਵਾਲੇ ਬਟਨ ਨੂੰ ਵੀ ਦਬਾ ਦੇਣ ਤਾਂ ਕਿ ਸਭ ਤੋਂ ਪਹਿਲਾਂ ਤੁਹਾਡੇ ਕੋਲ ਮੇਰੀ ਆਉਣ ਵਾਲੀ ਵੀਡੀਓ ਦੀ ਇਤਲਾਹ ਹੋ ਜਾਏ। ਅੱਜ ਅਸੀਂ ਬਣਾ ਰਹੇ ਹਾਂ ਚਿਕਨ ਸੂਪ। ਇਹਦੇ ਵਾਸਤੇ ਸਾਨੂੰ ਤਕਰੀਬਨ ਅੱਧਾ ਕਿਲੋ ਚਿਕਨ ਚਾਹੀਦਾ, 2 ਚਮਚ ਸਿਰਕੇ ਦੇ ਤੇ 3-4 ਪੀਸ ਲਸਣ ਦੇ, 1 ਚਮਚ ਕਾਲੀ ਮਿਰਚ ਦਾ, 2 ਚਮਚ ਨਮਕ ਤੇ 3-4 ਛੋਟੇ ਟੁਕੜੇ ਅਦਰਕ ਦੇ। ਇਸ ਤੋਂ ਇਲਾਵਾ 2 ਅੰਡੇ, 2 ਚਮਚ ਚਿੱਲੀ ਸਾਸ ਤੇ 2 ਚਮਚ ਸੋਇਆ ਸਾਸ ਤੇ ਥੋੜ੍ਹਾ ਜਿਹਾ ਹਸਬੇ ਜ਼ਰੂਰਤ ਸਾਨੂੰ ਕਾਰਨ ਫਲੋਰ ਚਾਹੀਦਾ ਹੈ। ਤੇ ਆਓ ਫਿਰ ਸ਼ੁਰੂ ਕਰਦੇ ਹਾਂ ਚਿਕਨ ਸੂਪ ਬਣਾਉਣਾ। ਬਿਲਕੁਲ ਆਸਾਨ ਤਰੀਕਾ ਹੈ, ਸੌਖਾ ਤਰੀਕਾ ਹੈ। ਪਹਿਲੇ ਬਰਤਨ ਵਿੱਚ ਚਿਕਨ ਸ਼ਾਮਲ ਕਰ ਲਓ ਅਤੇ ਇਹਦੇ ਨਾਲ ਤਕਰੀਬਨ 1.5-2 ਲੀਟਰ ਪਾਣੀ ਬਰਤਨ 'ਚ ਪਾ ਕੇ ਅਤੇ ਇਹਨੂੰ ਬੋਇਲ ਕਰਨਾ ਹੈ। ਨਾਲ ਹੀ ਅਦਰਕ, ਲਸਣ, ਕਾਲੀ ਮਿਰਚ ਅਤੇ ਨਮਕ ਵੀ ਪਾ ਦੇਣਾ। ਨਾਲ ਇਸ ਦੇ ਸਿਰਕਾ ਵੀ 2 ਚਮਚ ਸ਼ਾਮਲ ਕਰ ਦੇਣੇ। ਤੇ ਇਹਨੂੰ ਤੁਸੀਂ ਬੋਇਲ ਕਰ ਲਓ। ਤਕਰੀਬਨ 20-25 ਮਿੰਟ ਲੱਗਣਗੇ ਤੁਹਾਨੂੰ ਇਹਨੂੰ ਬੋਇਲ ਕਰਨ ਨੂੰ। ਅੱਛੀ ਤਰ੍ਹਾਂ ਬੋਇਲ ਕਰ ਲਓ। ਉਹਦੇ ਵਿੱਚ ਅਦਰਕ ਦਾ ਜ਼ਾਇਕਾ, ਲਸਣ ਦਾ ਜ਼ਾਇਕਾ, ਸਿਰਕੇ ਦੀ ਹਲਕੀ ਜਿਹੀ ਖਟਾਸ ਅੱਛੀ ਤਰ੍ਹਾਂ ਸ਼ਾਮਲ ਹੋ ਜਾਏਗੀ। ਸਾਡਾ ਚਿਕਨ ਤਕਰੀਬਨ ਬੋਇਲ ਹੋ ਗਿਆ। ਅਤੇ ਜਿਹੜੀ ਯਖਣੀ ਹੈ ਇਹਨੂੰ ਹੁਣ ਅਸੀਂ ਜਾਲੀ ਵਿੱਚ ਭੁੰਨ ਲੈਂਦੇ ਹਾਂ। ਇਹ ਜਿਹੜੇ ਸਾਡੇ ਬਰੀਕ ਚਿਕਨ ਦੇ ਪੀਸ ਹੈ ਇਹ ਸ਼ਾਮਲ ਕਰਦੇ ਹਾਂ ਅਤੇ ਇਹਨੂੰ ਪਕਾਉਣਾ ਸ਼ੁਰੂ ਕਰਦੇ ਹਾਂ। ਚਿਕਨ ਪੀਸ ਸ਼ਾਮਲ ਕਰਕੇ ਇਹਨੂੰ ਅੱਛੀ ਤਰ੍ਹਾਂ ਪਕਾਈ ਜਾਓ। ਥੋੜ੍ਹਾ ਜਿਹਾ ਪਕਾਉਣ ਤੋਂ ਬਾਅਦ ਇਹਦੇ ਵਿੱਚ ਤੁਸੀਂ ਸੋਇਆ ਸਾਸ ਅਤੇ 2 ਚਮਚ ਚਿੱਲੀ ਸਾਸ ਤੇ ਵੀ ਸ਼ਾਮਲ ਕਰ ਦਿਓ ਅਤੇ ਆਹਿਸਤਾ ਆਹਿਸਤਾ ਹੋਰ ਪਕਾਈ ਜਾਓ। ਹੁਣ ਅਸੀਂ ਇਹਦੇ ਵਿੱਚ
अंडा शामिल करांगे। अंडा शामिल करन दे दौरान ख्याल रखना है कि अंडा बिल्कुल थोड़ा थोड़ा पाना है ते ज़रा तेज़ तेज़ इनू हिलाना है ताकि अंडा एक जगह ते इकट्ठा ना होवे। अंडा पाने तो बाद इन्हू थोड़ा जिहा पका लो, 2-3 मिनट काफ़ी है। ਹੁਣ ਅਸੀਂ ਇਹਦੇ ਵਿੱਚ ਇਸ ਤੋਂ ਬਾਅਦ ਆਪਣੀ ਜ਼ਰੂਰਤ ਦੇ ਮੁਤਾਬਕ ਕਾਰਨ ਫਲੋਰ ਨੂੰ ਅਲੱਗਾ ਪਾਣੀ 'ਚ ਹੱਲ ਕਰ ਲੈਂਦੇ ਹਾਂ। ਹੱਲ ਕਰਕੇ ਅਤੇ ਉਹਦਾ ਪਾਣੀ ਜਿਹੜਾ ਉਹ ਇਹਦੇ 'ਚ ਆਹਿਸਤਾ ਆਹਿਸਤਾ ਪਾਉਂਦੇ ਹਾਂ ਅਤੇ ਨਾਲ ਆਹਿਸਤਾ ਆਹਿਸਤਾ ਇਹਨੂੰ ਹਿਲਾਈ ਜਾਵਾਂਗੇ। ਕਾਰਨ ਫਲੋਰ ਵੀ ਤੁਸੀਂ ਆਪਣੀ ਯਖਣੀ ਦੀ ਮਿਕਦਾਰ ਦੇ ਮੁਤਾਬਕ ਪਾਉਣਾ ਹੈ। ਅਗਰ ਤੁਸੀਂ ਬਹੁਤ ਜ਼ਿਆਦਾ ਗਾੜਾ ਪਸੰਦ ਕਰਦੇ ਹੋ ਤਾਂ ਕਾਰਨ ਫਲੋਰ ਥੋੜ੍ਹਾ ਜਿਹਾ ਜ਼ਿਆਦਾ ਇਸਤੇਮਾਲ ਕਰ ਲੈਣਾ। ਅਗਰ ਤੁਸੀਂ ਜ਼ਿਆਦਾ ਗਾੜਾ ਸੂਪ ਪਸੰਦ ਨਹੀਂ ਕਰਦੇ ਤਾਂ ਫਿਰ ਕਾਰਨ ਫਲੋਰ ਜ਼ਰਾ ਥੋੜ੍ਹਾ ਪਾਉਣਾ ਹੈ। ਬਸ ਹੁਣ ਜ਼ਿਆਦਾ ਇਹਨੂੰ ਪਕਾਉਣ ਦੀ ਜ਼ਰੂਰਤ ਨਹੀਂ। ਇਹ ਦੇਖੋ ਬਿਲਕੁਲ ਤਿਆਰ ਹੋ ਗਿਆ, ਨਾ ਜ਼ਿਆਦਾ ਗਾੜਾ ਹੈ ਅਤੇ ਨਾ ਹੀ ਜ਼ਿਆਦਾ ਪਤਲਾ ਹੈ। ਚਿਕਨ ਸੂਪ ਸਾਡਾ ਪੀਣ ਵਾਸਤੇ ਬਿਲਕੁਲ ਤਿਆਰ।